हर बेअंत हो तू राम दास, हर जियो नाम परयो राम दास, हर अराध न जाना रे, हर हर गुर गुर कर तारे, हर अराध न जाना रे, हर हर गुर गुर कर तारे। मैं मूर्ख की केतक बात है, कोट परादी तरे आरे, कोट परादे तरे आरे, कोट परादी तरे आरे, गुर नानक जिन सुनया पेखिया, से फिर गरबास न परयारे, से फिर गरबास न परयारे, गुरु नानक जिन सुनया पेखिया, से फिर गरबास न परे आरे, हर जियो ना परयो राम दा, हर जियो ना परयो राम दा, हर अराध न जाना रे, हर हर गुर गुर कर तारे, हर अराध न जाना रे, हर हर गुर गुर कर तारे, हर जियो ना परयो राम दा, हर जियो ना परयो राम दा, हर अराध न जा।
हरे रात जाना रे हर हर गोरे गोरे कर तारे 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 हर हर गोरे कर तारे हर हर गोरे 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 गोरे कर तारे हर आराधना जाना हर हर गोरे गोरे कर तारे हर आराधना जाना रे हर हर गोरे गोरे कर तारे हर आराधना जाना रे हर हर गोरे गोरे कर तारे हर हर गोरे गोरे कर रावण आया राम संतां के कारज आप खलो संतां के कारज आप खलोया हर काम करावण हर काम करावण आया राम संतां के कारज आप खलोया आप तर्त सुहा ताल सुहावा तर्त सुहावे ताल सुहावा विच अमृत जल छाया राम अमृत जल छाया राम हर काम करावण हर काम करावण आया राम संता के कारज आप खलोया संता के कारज अमृत जल छाया पूरन साध करा
अमृत जल छाया अमृत जल छाया Oh.
वाहेगुरु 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 हर काम करावण हर काम करावण आया राम संतां के कारज आप तलोआ संतां के कारज आप तलोआ संतां के कारज आप तलोआ संतां के कारज आप तलो जिन जिन नाम ते आया तिन के काज सरे जिन जिन नाम ते आया तिन के काज सरे जिन जिन नाम ते आया तिन के काज सरे जिन जिन नाम ते आया तिन के काज सरे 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 जिन जिन नाम ते आया तिन के काज सरे जिन जिन नाम ते आया दिन आज सरे हर गुर पूरा आराध्या हर गुर पूरा आराध्या दरगे साचे खरे सर्व सुखा निद चरण हारे
सर्प सुखा नित चरण हार पाओ जल बिख में करे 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 जिन जिन नाम ते आया जिनके काज सरे जिन जिन नाम ते आया तिनके काज सरे तिनके काज सरे तिनके काज सरे सरे जिन जिन नाम ते आया ते काज सरे जिन जिन नाम ते आया ते काज सरे तिन पाया प्रेम भगत तिन पाया बिखिया ना है जरे बिखिया ना कूड़ गए दुबदा नसी कूड़ गए दुबदा नसी मन अंदर कितरे मन अंदर मन अंदर मन अंदर इतरे जिन जिन नाम ते आया जिन के काज सरे जिन जिन नाम ते आया जिन के काज सरे महादिवस मूरत पले महामूरत पले आ
महादिवस नानक मंगे दर्शदा कृपा करो हरे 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 जिन जिन नाम ते आया तिन के काज सरे जिन जिन तिन के काज सरे तिन के काज सरे तिन के काज सरे तिन के काज सरे जिन जिन नाम ते आया तिन के काज सरे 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 हाँ तिन के काज सरे तिन के के काज सरे तिन के काज सतनाम वाहे गुरु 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 वाहे गुरु वाहेगुरु धन वाहेगुरु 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 धन वाहेगुरु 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 धन वाहेगुरु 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 धन सतनाम वाहेगुरु सतनाम वाहेगुरु सतनाम वाहेगुरु सतनाम वाहेगुरु दिन के काज सरे तिन के काज सरे तिन के काज
के काज सरे हाँ दिन के काज सरे जिन जिन नाम ते आया दिन के काज सरे जिन जिन नाम ते आया दिन के काज सरे जिन जिन नाम ते दिन के काज सरे वाहे गुरु जिन जिन नाम ते आया दिन के काज सरे ਸਤਿਗੁਰ ਸੱਚੇ ਪਾਤਸ਼ਾਹ ਧੰਨ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਪਰਿਵਾਰ ਨੇ ਓਟ ਆਸਰਾ ਤੱਕੇ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਮੇਰੇ ਪਿਤਾ ਧੰਨ ਸਤਿਗੁਰ ਸਾਹਿਬ ਸ੍ਰੀ ਗੁਰੂ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਪਰਸੋਂ ਰੋਜ਼ ਤੋਂ ਆਪਣੇ ਗ੍ਰਹਿ ਵਿਖੇ ਚਰਨ ਪਵਾ ਕੇ ਘਰ ਨੂੰ ਪਵਿੱਤਰ ਕੀਤਾ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਰਦਾਰ ਬਲਵਿੰਦਰ ਸਿੰਘ ਜੀ ਚੇਅਰਮੈਨ ਦੇ ਗ੍ਰਹਿ ਵਿਖੇ ਜੋ ਸਤਿਗੁਰ ਨੇ ਅਪਾਰ ਕਿਰਪਾ ਕੀਤੀ ਹੈ ਮਹਾਨ ਬਖਸ਼ਿਸ਼ਾਂ ਕੀਤੀਆਂ ਤਿੰਨਾਂ ਦੇ ਨਿਮਿਤ ਸਾਰੇ ਅਸੀਂ ਸਾਰਾ ਨਗਰ ਹੀ ਸਿਰਮੂਹ ਰਿਸ਼ਤੇਦਾਰ ਧੰਨ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਵਾਸਤੇ ਆਏ ਹਾਂ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਇਸ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਤੇ ਸਾਨੂੰ ਵੀ ਬਲ ਬਖਸ਼ਣਾ ਕਿ ਅਸੀਂ ਤੇਰੇ ਚਰਨਾਂ ਦੇ ਨਾਲ ਜੁੜ ਕੇ ਤੇਰੇ ਗੁਣ ਗਾਉਂਦੇ ਰਹੀਏ ਕਿਉਂਕਿ ਮੇਰੇ ਸਾਹਿਬ ਕਹਿੰਦੇ ਹਨ ਜਿਨ ਜਿਨ ਨਾਮ ਤੇ ਆਇਆ ਤਿੰਨ ਕੇ ਕਾਜ ਸਰੇ ਜਿਹਨੇ ਉਸ ਅਕਾਲ ਪੁਰਖ ਦੀ ਅਰਾਧਨਾ ਕੀਤੀ ਹੈ ਨਾ ਜਿਹਨੇ ਉਸਨੂੰ ਸਿਮਰਿਆ ਹੈ ਜਿਹਨੇ ਉਸਨੂੰ ਸਮਝਿਆ ਹੈ ਜਿਹਨੇ ਉਸਨੂੰ ਜਾਣਿਆ ਹੈ ਜਿਹਨੇ ਉਸਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਜਿਹੜਾ ਉਹਦਾ ਸਿਮਰਨ ਬੰਦਗੀ ਕਰਦਾ ਹੈ ਤੇ ਮੇਰੇ ਸਾਹਿਬ ਕਹਿੰਦੇ ਉਹਨੂੰ ਕਿਤੇ ਮੰਗਣ ਦੀ ਲੋੜ ਨਹੀਂ ਪੈਂਦੀ ਉਹ ਦਾਤਾਰ ਆਪ ਹੀ ਇੰਨੀ ਕਿਰਪਾ ਕਰ ਦਿੰਦਾ ਆਪ ਹੀ ਇੰਨੀ ਰਹਿਮਤ ਕਰ ਦਿੰਦਾ ਕਿ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਸਾਹਿਬ ਕਹਿੰਦੇ ਹਨ ਐ ਸਿੱਖ ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ ਕਹਿੰਦੇ ਵੇਖੀ ਕਿਤੇ ਇੱਕ ਚੀਜ਼ ਦਾ ਭੁਲੇਖਾ ਨਾ ਖਾ ਜਾਵੇ ਕਹਿੰਦੇ ਜੇ ਭਿਖਾਰੀ ਬਣਨਾ ਹੈ ਨਾ ਤੇ ਉਸ ਦਾਤੇ ਦਾ ਬਣੀ ਜਿਹੜਾ ਦੀਨ ਦੁਨੀਆਂ ਦਾ ਮਾਲਕ ਹੈ ਵੇਖੀ ਕਿਤੇ ਆਪਣੀ ਆਸ ਉਸ ਇਨਸਾਨ ਕਿਸੇ ਇਨਸਾਨ ਨੂੰ ਦਾਤਾ ਬਣਾ ਕੇ ਤੇ ਉਹਦੇ ਉੱਤੇ ਆਸ ਨਾ ਰੱਖ ਪਈ ਸਾਹਿਬ ਕਹਿੰਦੇ ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ ਐਸੇ ਦਾਤੇ ਕੋ ਆਪਣੀ ਮੰਗ ਨਾ ਰੱਖੀ ਜਿਹੜਾ ਅੱਗੇ ਕਿਸੇ ਦਾ ਭਿਖਾਰੀ ਹੋਵੇ ਕਿਉਂਕਿ ਜਿਹੜਾ ਜਿਹਨੇ ਭੀਖ ਮੰਗ ਕੇ ਲਿਆਉਣੀ ਉਹ ਤੈਨੂੰ ਕਦੇ ਨਹੀਂ ਦੇ ਸਕਦਾ ਜੇ ਤੈਨੂੰ ਦੇ ਸਕਦਾ ਹੈ ਤੇ ਦੀਨ ਦੁਨੀਆਂ ਦਾ ਮਾਲਕ ਦੇ ਸਕਦਾ ਤਾਂ ਹੀ ਸਾਹਿਬ ਕਹਿੰਦੇ ਜਿਨ ਜਿਨ ਨਾਮ ਤੇ ਆਇਆ ਜਿਹਨੇ ਉਸ ਦਾਤੇ ਦਾ ਨਾਮ ਸਿਮਰਿਆ ਨਾ ਜਿਹਨੇ ਉਸ ਦਾਤੇ ਨੂੰ ਸਮਝਿਆ ਜਿਹਨੇ ਉਸ ਦਾਤੇ ਦਾ ਸਿਮਰਨ ਕੀਤਾ ਜਿਹਨੇ ਕਿਸੇ ਜਨਮ ਦੀ ਵੀ ਬੰਦਗੀ ਕੀਤੀ ਹੋਏਗੀ ਹਰ ਇਨਸਾਨ ਨੂੰ ਉਹਦਾ ਫਲ ਮਿਲਦਾ ਹੈ ਇੱਕ ਯੁੱਗ ਦੇ ਵਿੱਚ ਸਮੇਂ ਦੇ ਵਿੱਚ ਆ ਕੇ ਸਤਿਗੁਰ ਦੀ ਰਹਿਮਤ ਵਰਤੀਏ ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ ਹੋਸ਼ਾ ਸ਼ਾਹ ਹੋ ਨਾ ਕੀਚਾਈ ਫਿਰ ਪਛੋਤਾਈਏ ਕਹਿੰਦੇ ਕੰਮ ਦਿਲੇ ਬੰਦੇ ਨੂੰ ਕਿਤੇ ਆਪਣਾ ਸ਼ਾਹ ਨਾ ਬਣਾ ਲੇ ਕਮਜ਼ੋਰਦਾਰ ਦਿਲ ਵਾਲੇ ਨੂੰ ਆਪਣਾ ਸ਼ਾਹ ਨਾ ਬਣਾ ਲਈ ਸਾਹਿਬ ਕਹਿੰਦੇ ਕਿਤੇ ਉਹਦੇ ਤੋਂ ਕੋਈ ਆਸ ਪੂਰੀ ਕਰਵਾਉਣ ਵਾਸਤੇ ਜਾਏਗਾ ਨਾ ਸਵਾਏ ਨਿਰਾਸ਼ਾ ਤੋਂ ਤੇਰੀ ਝੋਲੀ 'ਚ ਕੱਖ ਨਹੀਂ ਪੈਣਾ ਕਿਉਂਕਿ ਉਸ ਦਾਤੇ ਤੋਂ ਮੰਗੀ ਜਿਹੜਾ ਸਰਬ ਕਲਾ ਸਮਰੱਥ ਹੈ ਜਿਹੜਾ ਅਜੇ ਤੇਰੀ ਅਰਦਾਸ ਨਹੀਂ ਬਣੀ ਅਰਦਾਸ ਤੂੰ ਅਜੇ ਕਰਨੀ ਹੈ ਤੇਰੇ ਕਰਨ ਤੋਂ ਪਹਿਲੇ ਤੇਰੀ ਭਾਵਨਾ ਨੂੰ ਜਾਣ ਜਾਂਦਾ ਹੈ ਕਿ ਮੇਰਾ ਸੁੱਖ ਸਿੱਖ ਮੇਰੇ ਕੋਲੋਂ ਕੀ ਮੰਗਣ ਆ ਰਿਹਾ ਐਸੇ ਦਾਤੇ ਕੋਲੋਂ ਮੰਗੀ ਐਸੇ ਦਾਤੇ ਨੂੰ ਆਪਣਾ ਦਾਤਾ ਬਣਾਈ ਗੁਰੂ ਗਰੀਬ ਨੂੰ ਅੱਜ ਘੱਟ ਘੱਟ ਦੀਆਂ ਜਾਣਨ ਵਾਲੇ ਕਹਿੰਦੇ ਅਰਦਾਸ ਦੀ ਕਿੰਨੀ ਵੱਡੀ ਸ਼ਕਤੀ ਹੁੰਦੀ ਹੈ
ਜਦੋਂ ਉਸ ਦਾਤੇ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ। ਅਨੰਦਪੁਰ ਸਾਹਿਬ ਦਾ ਲੱਗਾ ਦੀਵਾਨ ਇੱਕ ਬੜੇ ਸੁੰਦਰ ਕੱਪੜਿਆਂ ਵਾਲਾ ਇਨਸਾਨ ਆਇਆ ਤੇ ਆਪਣੀ ਕੱਛ ਦੇ ਵਿੱਚ ਇੱਕ ਗੱਠੜੀ ਦੇ ਵਿੱਚ ਕੋਈ ਚੀਜ਼ ਬੰਨ ਕੇ ਲਿਆਇਆ। ਗੁਰੂ ਕਲਗੀਧਰ ਪਿਤਾ ਆਸਾ ਦੀ ਵਾਰ ਦੀ ਦੀਵਾਨ ਦੀ ਸਮਾਪਤੀ ਤੋਂ ਬਾਅਦ ਨਜ਼ਰ ਪਈ ਸਤਿਗੁਰ ਸੱਚੇ ਪਾਤਸ਼ਾਹ ਦੀ। ਪਾਤਸ਼ਾਹ ਦੇ ਕੋਲ ਆਪਣੇ ਉਹ ਗੱਠੜੀ ਖੋਲੀ, ਆਖਿਆ ਪਾਤਸ਼ਾਹ ਮੈਂ ਤੇਰੇ ਵਾਸਤੇ ਢਾਲ ਲੈ ਕੇ ਆਇਆ ਸੱਚੇ ਪਾਤਸ਼ਾਹ। ਦੁਨੀਆਂ ਦੀਆਂ ਤੇਰੀਆਂ ਵੱਖ ਵੱਖ ਚੀਜ਼ਾਂ ਅਰਪਣ ਕਰਦੀ ਹੈ ਦੁਨੀਆ, ਪਰ ਮੈਂ ਤੇਰੇ ਵਾਸਤੇ ਢਾਲ ਲੈ ਕੇ ਆਇਆ। ਕੈਸੀ ਢਾਲ ਲੈ ਕੇ ਆਇਆ ਸਾਹਿਬ ਸੱਚੇ ਪਾਤਸ਼ਾਹ? ਗੁਰੂ ਗਰੀਬ ਨਵਾਜ, ਇਹ ਢਾਲ ਢਾਲ ਦੀ ਐਸੀ ਕਮਾਲ ਹੈ ਕਿ ਇਹ ਜਿੰਨੀ ਮਰਜ਼ੀ ਜ਼ਬਰਦਸਤ ਰਫਲ ਦੇ ਨਾਲ ਇਹਦੇ ਵਿੱਚ ਗੋਲੀ ਮਾਰੀ ਜਾਵੇ ਨਾ ਤੇ ਇਹ ਢਾਲ ਕਦੇ ਖਰਾਬ ਨਹੀਂ ਹੁੰਦੀ। ਉਹਨੇ ਆਪਣੀ ਮਾਣ ਦੇ ਵਿੱਚ ਬਹੁਤ ਜ਼ਿਆਦਾ ਆਪਣੀ ਢਾਲ ਦੀ ਤਾਰੀਫ ਕੀਤੀ ਕਿ ਪਾਤਸ਼ਾਹ ਕਦੀ ਇਹਨੂੰ ਵਰਤ ਕੇ ਵੇਖਿਓ, ਇਹ ਢਾਲ ਮੈਂ ਖੁਦ ਬਣਾਈ ਹੈ, ਐਸੀ ਢਾਲ ਕੋਈ ਜੰਮਿਆ ਨਹੀਂ ਬਣਾਉਣ ਵਾਲਾ, ਇਹ ਬਹੁਤ ਅੱਛੀ ਹੈ, ਇਹਦੇ 'ਤੇ ਕੋਈ ਵਾਰ ਵੀ ਜਿਹੜਾ ਹੈ ਕੋਈ ਵਾਰ ਨਹੀਂ ਹੋ ਸਕਦਾ ਜਦੋਂ ਅਸੀਂ ਇਹਨੂੰ ਅੱਗੇ ਕਰਕੇ ਯੂਜ਼ ਕਰਦੇ ਹਾਂ। ਸਾਹਿਬ ਥੱਲੇ ਆਪਣੀ ਨਜ਼ਰ ਕਰਕੇ ਗੱਲਾਂ ਸੁਣਦੇ ਨੇ ਤੇ ਸਾਹਿਬ ਨੇ ਇੱਕਦਮ ਕਿਹਾ, ਲਿਆ ਦਿਖਾ ਲਾਲ ਸਿੰਘਾ ਆਪਣੀ ਢਾਲ, ਤੇਰੀ ਢਾਲ ਵੇਖੀ ਤੂੰ ਕੈਸੀ ਢਾਲ ਬਣਾਈ ਹੈ, ਸਾਨੂੰ ਪਤਾ ਹੈ, ਲੱਗਦਾ ਹੈ ਪੱਥਰ ਤੇ ਲਕੀਰ ਹੈ ਤੇਰੀ ਗੱਲ, ਕਿ ਵਾਕਿਆ ਕਮਾਲ ਦੀ ਚੀਜ਼ ਹੋਵੇਗੀ ਜਿੰਨੀਆਂ ਤੂੰ ਇੰਨੀਆਂ ਤਾਰੀਫਾਂ ਪਿਆ ਕਰਦਾ। ਮਹਾਰਾਜ ਨੂੰ ਢਾਲ ਵਿਖਾਈ, ਫਿਰ ਆਪਣੇ ਮਾਣ ਦੇ ਵਿੱਚ ਆਪਣੇ ਹੰਕਾਰ ਦੇ ਵਿੱਚ ਗੱਲ ਕਰਦੇ ਸਾਹਿਬਾਂ ਦੇ ਨਾਲ, ਕਹਿੰਦੇ ਵੇ ਸੱਜਣਾ ਗੱਲ ਇੱਕ ਸੱਚਾਈ ਹੈ ਕਿ ਜਿਹੜੀ ਚੀਜ਼ ਤੂੰ ਦੇਣ ਆਇਆ ਇਹ ਪਰਖ ਤੋਂ ਬਗੈਰ ਅਸੀਂ ਲੈ ਨਹੀਂ ਸਕਦੇ। ਠੀਕ ਹੈ, ਮੰਨਦੇ ਹਾਂ ਕਿ ਇਹ ਜਿੰਨੀ ਮਰਜ਼ੀ ਜ਼ਬਰਦਸਤ ਰਫਲ ਦੇ ਨਾਲ ਵੀ ਗੋਲੀ ਮਾਰੀ ਜਾਵੇ ਇਹ ਰੋਕ ਲੈਂਦੀ ਹੈ, ਪਰ ਅਸੀਂ ਪਹਿਲਾਂ ਪਰਖ ਕਰਾਂਗੇ ਤੇਰੀ ਢਾਲ ਤੇ ਖੁਦ ਗੋਲੀ ਚਲਾ ਕੇ ਵੇਖਾਂਗੇ, ਫਿਰ ਪਤਾ ਲੱਗੇਗਾ ਕਿ ਕਿੰਨੀ ਕੁ ਪੱਕੀ ਹੈ ਜਾਂ ਕਿੰਨੀ ਕੁ ਕੱਚੀ ਹੈ। ਇੰਨੀ ਗੱਲ ਜਦੋਂ ਸਾਹਿਬਾਂ ਦੇ ਮੁੱਖ ਤੋਂ ਸੁਣੀ ਇੱਕਦਮ ਆਪਣਾ ਅੰਦਰ ਸ਼ਾਂਤ ਹੋ ਗਿਆ ਕਿ ਮੈਂ ਕਿਹੜੇ ਮਾਣ ਦੀਆਂ ਗੱਲਾਂ ਕਰਦਾ। ਉਹ ਟਟਹਿਣਾ ਹੋ ਕੇ ਤੂੰ ਆਪਣੇ ਮਨ ਨੂੰ ਕਹਿ ਰਿਹਾ ਹੈ, ਉਹ ਲਾਲ ਸਿੰਘਾ ਇਹ ਕੀ ਕਰ ਬੈਠਾ, ਇੱਕ ਟਟਹਿਣਾ ਹੋ ਕੇ ਤੂੰ ਸੂਰਜ ਦੇ ਨਾਲ ਮੱਥਾ ਲਾ ਬੈਠਾ, ਉਹ ਜਿਹੜੀਆਂ ਗੋਲੀ ਦੀਆਂ ਤੂੰ ਗੱਲਾਂ ਕਰਦਾ, ਦਾਤਾਰ ਪਿਤਾ ਉਹ ਦੀਨ ਦੁਨੀਆਂ ਦਾ ਮਾਲਕ ਹੈ, ਉਹ ਚੌਂ ਯੁੱਗਾਂ 'ਚ ਜਿਹਦਾ ਹੁਕਮ ਚੱਲ ਹੈ ਉਹਦੀ ਗੋਲੀ ਤੇ ਭਾਵੇਂ ਪਤਾਲ ਦਾ ਸੀਨਾ ਵਿੰਨ ਦੇਵੇ, ਤੇਰੀ ਢਾਲ ਦੀ ਕਿਉਂ ਕਾਤ ਹੈ ਉਹਦੇ ਸਾਹਮਣੇ। ਮਾਣ ਦਾ ਮਨਾਰਾ ਢਹਿ ਗਿਆ, ਘਰ ਚਲਾ ਗਿਆ ਸਤਸੰਗ, ਸੱਚ ਜਾਣਿਓ ਸਾਰੀ ਰਾਤ ਨੀਂਦ ਨਹੀਂ ਆਈ, ਸਾਰੀ ਰਾਤ ਮੰਜੇ ਤੇ ਪਿਆ ਅਰਦਾਸਾਂ ਕਰੀ ਜਾਂਦਾ ਹੈ। ਅਰਦਾਸ ਦੀ ਸ਼ਕਤੀ ਕਿੰਨੀ ਵੱਡੀ ਹੈ, ਕਿਉਂਕਿ ਅੱਜ ਅਸੀਂ ਇੱਕ ਮਨੋਰਥ ਅਰਦਾਸ ਕਰਨ ਵਾਸਤੇ ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਆਏ ਹਾਂ ਤੇ ਸਾਹਿਬ ਦਾ ਸ਼ੁਕਰਾਨਾ ਵੀ ਕਰ ਰਹੇ ਨੇ ਪਰਿਵਾਰ। ਸਾਰੀ ਰਾਤ ਅਰਦਾਸਾਂ ਕਰਦੇ ਸੱਚੇ ਪਾਤਸ਼ਾਹ ਮੇਰੇ ਕੋਲ ਬੜੀ ਵੱਡੀ ਭੁੱਲ ਹੋ ਗਈ ਹੈ, ਮੈਂ ਇੰਨੀਆਂ ਜ਼ਿਆਦਾ ਤਾਰੀਫਾਂ ਤੇਰੇ ਸਾਹਮਣੇ ਕਰ ਬੈਠਾ, ਮੈਂ ਆਪਣੇ ਮਾਣ ਦੇ ਵਿੱਚ ਇਹ ਚੀਜ਼ ਭੁੱਲ ਗਿਆ ਕਿ ਤੇਰੇ ਅੱਗੇ ਤਾਂ ਕੋਈ ਚੀਜ਼ ਟੇਕ ਹੀ ਨਹੀਂ ਸਕਦੀ ਤੇ ਮੈਂ ਕਿਹੜੀ ਏਡੀ ਵੱਡੀ ਚੀਜ਼ ਲੈ ਗਿਆ ਤੇਰੇ ਅੱਗੇ। ਰਾਤ ਬੀਤ ਗਈ ਅਰਦਾਸ ਕਰਦੇ ਦੀ, ਸਵੇਰ ਹੋਈ ਹੈ, ਡਰਦਾ ਮਾਰਾ ਆਪਣੀ ਢਾਲ ਫਿਰ ਲੈ ਕੇ ਉੱਥੇ ਗਿਆ। ਆਸਾ ਦੀ ਵਾਰ ਦੇ ਦੀਵਾਨ ਤੋਂ ਸਮਾਪਤੀ ਤੋਂ ਬਾਅਦ ਸਾਹਿਬ ਕਹਿਣ ਲੱਗੇ, ਲਿਆ ਲਾਲ ਸਿੰਘ ਤੇਰੀ ਢਾਲ ਅਜਮਾਈਏ, ਪਤਾ ਲੱਗਿਆ ਕਿ ਤੂੰ ਬੜੀ ਅੱਛੀ ਬੜੀ ਪੱਕੀ ਬਣਾਈ ਹੈ। ਇੱਕਦਮ ਉਹਦੀਆਂ ਲੱਤਾਂ ਕੰਬਣ ਲੱਗ ਪਈਆਂ ਸਾਹਿਬ ਦੇ ਸਾਹਮਣੇ ਜਾ ਕੇ, ਢਾਲ ਖੜ ਕੇ ਪਿੱਛੇ ਖਲੋ ਗਿਆ, ਸਾਹਿਬ ਦਾ ਹੁਕਮ ਵੀ ਨਹੀਂ ਮੋੜ ਸਕਦਾ ਪਰ ਅਰਦਾਸਾਂ ਰਾਤ ਤੋਂ ਹੀ ਕਰ ਰਿਹਾ, ਅਰਦਾਸਾਂ ਤੇ ਅਰਦਾਸਾਂ ਬੇਨਤੀਆਂ ਕਰੀ ਜਾ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰੀ ਮੇਰੀ ਲੱਜਿਆ ਰੱਖੀ, ਤੇਰੇ ਸਿੱਖ ਦੀ ਕਿਤੇ ਹਾਰ ਨਾ ਹੋ ਜਾਵੇ, ਕਿਰਪਾ ਕਰੀ, ਮੈਂ ਆਪਣੇ ਮਾਣ ਦੇ ਵਿੱਚ ਆਪਣੇ ਹੰਕਾਰ ਦੇ ਵਿੱਚ ਬਹੁਤ ਕੁਝ ਕਹਿ ਬੈਠਾ ਪਰ ਤੂੰ ਤੇ ਦੀਨ ਦੁਨੀਆਂ ਦਾ ਮਾਲਕ ਹੈ, ਤੂੰ ਤੇ ਜੀਵਾਂ ਨੂੰ ਪੈਦਾ ਕਰਨ ਵਾਲੇ ਤੇ ਮਰਨ ਦੇ ਸਮਰੱਥ ਹੈ, ਸੱਚੇ ਪਾਤਸ਼ਾਹ ਮੈਂ ਤੇਰੇ ਸਾਹਮਣੇ ਕੁਛ ਵੀ ਨਹੀਂ ਹੈ, ਕਿਰਪਾ ਕਰੀ ਮੇਰੇ ਤੇ ਰਹਿਮ ਕਰੀ, ਵੇਖੀ ਤੇਰੇ ਸਿੱਖ ਦੀ ਕਿਤੇ ਹਾਰ ਨਾ ਹੋ ਜਾਵੇ। ਸਤਿਗੁਰੂ ਕਿਤਨਾ ਰੱਖਿਆ ਕਰਦੇ ਆਪਣੇ ਸੇਵਕ ਕੀ, ਆਪੇ ਰਾਖੇ ਆਪੇ ਨਾਮ ਜਪਾਵੇ, ਚਹਿ ਚਹਿ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠਦਾ ਵੇ। ਇੱਕ ਬੰਦੇ ਕੋ ਮਦਦ ਲੈਣ ਲਈ ਜਾਂਦੇ ਹਾਂ ਸਤਸੰਗ, ਸੱਚ ਜਾਣਿਓ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੋਂ ਸਾਡੀ ਮਦਦ ਨਹੀਂ ਕਰ ਸਕਦਾ, ਪਰ ਇੱਕ ਦੀਨ ਦੁਨੀਆਂ ਦਾ ਮਾਲਕ ਹੈ,
ਜਿਹਦੇ ਅੱਗੇ ਕੀਤੀ ਅਰਦਾਸ ਕਦੇ ਬਿਠੀ ਨਹੀਂ ਜਾਂਦੀ ਕਿਉਂਕਿ ਉਹ ਮਾਲਕ ਕਿਹੜਾ ਉਹ ਸਾਡੇ ਹਿਰਦੇ ਦੇ ਵਿੱਚ ਬੈਠਾ ਢਾਲ ਫੜੀਏ ਪਿੱਛੇ ਫਿਰ ਅਰਦਾਸਾਂ ਕਰੀ ਜਾ ਰਹੇ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਕਿਰਪਾ ਕਰਿਓ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਰਾਈਫਲ ਚੁੱਕੀ ਹੈ ਨਿਸ਼ਾਨਾ ਲਿਆਏ ਢਾਲ ਦਾ ਨਿਸ਼ਾਨਾ ਢਾਲ ਦਾ ਦੋ ਵਾਰੀ ਲਿਆਏ ਸਿੱਖ ਬੋਲਣ ਲੱਗੇ ਸਾਹਿਬ ਲੱਗਦਾ ਤੁਹਾਨੂੰ ਪੁਰਾਣੀ ਰਫਲ ਦੇ ਦਿੱਤੀ ਇਹ ਖਰਾਬ ਹੋ ਗਈ ਹੈ ਲੱਗਦਾ ਕੋਈ ਪ੍ਰੋਬਲਮ ਆ ਗਈ ਹੈ ਜਿਹੜੀ ਇਹਦੇ ਵਿੱਚ ਗੋਲੀ ਨਹੀਂ ਚੱਲ ਰਹੀ ਇਹ ਖਰਾਬ ਹੋ ਗਈ ਸਾਹਿਬ ਤੁਹਾਨੂੰ ਨਵੀਂ ਦਿੰਦੇ ਸਾਹਿਬ ਇੱਕਦਮ ਫਿਰ ਚੁੱਪ ਰਹੇ ਫਿਰ ਢਾਲ ਦਾ ਨਿਸ਼ਾਨਾ ਲਿਆ ਸਾਹਿਬ ਕਹਿੰਦੇ ਮੈਂ ਚਾਰ ਵਾਰੀ ਢਾਲ ਦਾ ਨਿਸ਼ਾਨਾ ਲਿਆ ਸਿੱਖਾਂ ਨੇ ਕਿਹਾ ਮਹਾਰਾਜ ਉਹ ਇੰਨੀ ਦੇਰ ਦਾ ਖੜਾ ਤੁਸੀਂ ਗੋਲੀ ਕਿਉਂ ਨਹੀਂ ਮਾਰਦੇ ਮੇਰੇ ਸਾਹਿਬ ਨੇ ਕਿਹਾ ਸਿੱਖੋ ਮੈਂ ਚਾਰ ਵਾਰੀ ਨਿਸ਼ਾਨਾ ਢਾਲ ਦਾ ਲੈ ਲਿਆ ਮੈਂ ਗੋਲੀ ਕਿਸ ਤਰ੍ਹਾਂ ਮਾਰ ਸਕਦਾ ਮੇਰਾ ਸਿੱਖ ਪਿੱਛੇ ਅਰਦਾਸਾਂ ਕਰਦਾ ਹੈ ਤੇ ਢਾਲ ਦੇ ਅਗਲੇ ਬੰਨੇ ਨਵਾਂ ਪਾਤਸ਼ਾਹੀਆਂ ਨੇ ਆਪਣੇ ਹੱਥ ਰੱਖੇ ਹੈ ਮੈਂ ਕਿਸ ਤਰ੍ਹਾਂ ਨਿਸ਼ਾਨਾ ਮਾਰ ਸਕਦਾ ਢਾਲ ਦੇ ਤੇ ਇੱਕ ਗੋਲੀ ਜਿੰਨੀ ਜਗ੍ਹਾ ਵੀ ਨਹੀਂ ਬਚੀ ਕਿਸ ਤਰ੍ਹਾਂ ਰੱਖਿਆ ਕਰਦਾ ਮੇਰਾ ਸਾਹਿਬ ਕਿਸ ਤਰ੍ਹਾਂ ਸਾਡੀ ਅਰਦਾਸ ਸੁਣਦਾ ਇਸ ਤਰ੍ਹਾਂ ਸੁਣਦਾ ਸਤਿਗੁਰ ਸੱਚੇ ਪਾਤਸ਼ਾਹ ਦੀਨ ਦੁਨੀਆਂ ਦਾ ਮਾਲਕ ਇਸ ਤਰ੍ਹਾਂ ਸਾਡੀ ਰੱਖਿਆ ਕਰਦਾ ਇਸ ਤਰ੍ਹਾਂ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ ਜਹਿ ਜਹਿ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੜਤਾਵੇ ਬਸ ਇੱਕ ਵਾਰੀ ਸਿੱਖ ਨੂੰ ਸਮਝਣਾ ਆ ਜਾਵੇ ਕਿ ਮੇਰਾ ਗੁਰੂ ਕੀ ਹੈ ਮੈਂ ਆਪਣੇ ਗੁਰੂ ਨੂੰ ਕਿਸ ਤਰ੍ਹਾਂ ਮੰਨਣਾ ਆਓ ਇਸ ਪਾਵਨ ਸ਼ਬਦ ਦੇ ਨਾਲ ਜੁੜਦਾ ਯਤਨ ਕਰਦਾ ਬੰਨ ਕੀ ਕੱਟੀਏ ਮੈਂ ਸਾਧ ਸੰਗ ਉਠਿਆ ਬੰਨ ਕੀ ਕੱਟੀਏ ਮੈਂ ਸਾਧ ਸੰਗ ਉਠਿਆ ਆਵੇ ਸਾਹਿਬ ਚੇਤ ਤੇਰਿਆਂ ਭਗਤਾਂ ਡਿਟਿਆ ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆਂ ਜਨਮ ਮਰਨ ਪੋ ਕੱਟੀਏ ਜਨ ਕਾ ਸ਼ਬਦ ਜਪ ਜਨਮ ਮਰਨ ਪੋ ਜਨ ਕਾ ਸ਼ਬਦ ਜਪ ਬੰਧਨ ਖੋਲਣ ਸੰਤ ਦੂਤ ਸਭ ਜਾਏ ਛਪ ਬੰਧਨ ਖੋਲਣ ਸੰਤ ਦੂਤ ਸਭ ਜਾਏ ਛਪ ਮਨ ਕੀ ਕੱਟੀਏ ਮੈਂ ਸਾਧ ਸੰਗ ਉਠਿਆ ਮਨ ਕੀ ਕੱਟੀਏ ਮੈਂ ਸਾਧ ਸੰਗ ਉਠਿਆ ਆਵੇ ਸਾਹਿਬ ਜੇ ਤੇਰਿਆਂ ਭਗਤਾਂ ਡਿੱਠਿਆ ਆਵੇ ਸਾਹਿਬ ਜੇ ਤੇਰਿਆਂ ਭਗਤਾਂ ਡਿੱਠਿਆ ਜਿਸ ਸਿਓ ਲਾਇਨ ਰੰਗ ਜਿਸ ਦੀ ਸਭ ਤਾਰੀਆ ਜਿਸ ਸਿਓ ਲਾਇਨ ਤਿਸ ਸਿਓ ਲਾਇਨ
लाए इस रंग लाए जी हूँ जाया मन की साध संग उठिया आवे साहिब जी तेरे भगता रैन दिन सिकार जोड़ सास सास त्याई है रैन दिन सिकार रैन दिन सिकार जोड़ सास सास तिहाइए रैन दिन सिकार जोड़ रैन दिन सिकार जोड़ रैन दिन सिकार सास सास त्याइए सास सास त्याइए सास सास त्याइए रैन सिकार जोड़ सास सास जाया पे हुए दया ता भगत संग पाइए जाया पे हुए दयाल ता भगत संग पाइए जाया पे हुए दयाल ता भगत संग पाइए गुर का दर्शन देख देख जीवा गुर के चरण तोए तोए पीवा गुर का दर्शन देख देख जीवा गुर के चरण तोए तोए पीवा गुर का दर्शन गुर का दर्शन देख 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 जी गुर के चरण गुर के चरण तोए तोए पीवा इस गुर को सिमरो सास सास गुर मेरे प्राण सतगुर मेरा इस गुर को सिमरो सास सास गुर मेरे प्राण सतगुर मेरा इस गुर को सिमरो सास सास गुर मेरे प्राण सतगुर मेरा इस गुर को सिमरो सास सास गुर मेरे प्राण सतगुर मेरा गुर का दर्शन देख देख जीवा गुर के चरण तोए तोए पीवा गुर का दर्शन गुर का दर्शन देख देख जीवा गुर के चरण तोए तोए पीवा कर कृपा तेरे गुण गावा कर कृपा तेरे गुण गावा
कर कृपा तेरे गुण गावा, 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 कर कृपा तेरे गुण गावा। नानक नाम जपत सुख पावा, नानक नाम जपत सुख पावा, जपत सुख पावा, कर कृपा तेरे गुण गावा, कर कृपा तेरे गुण गावा, कर कृपा कृपा तेरे गुण का। भजबन मेरे एको दा, भजबन मेरे एको ना, भजबन मेरे एको ना, भजबन मेरे आवे काम, जी तेरे आवे काम, भजबन मेरे एको नाम, भजबन मेरे एको नाम, आवे साहिब चित तेरिया भगतां डटिया, आवे चित तेरिया भगतां डटिया, मन की कटिए मैं साध संग उठिया, मन की कटिए मैं साध संग उठिया, आवे साहिब चित तेरिया भगतां डटिया, आवे साहिब चित तेरिया भगतां डटिया, आवे साहिब चित तेरिया भगतां डटिया, आवे साहिब चित तेरिया भगतां डटिया। जौ तो पावे सोई थी सी, जौ तो पावे सोई थी सी, जौ तू दे सोई हाँ पाई साए, तू करता सच्यार मैं डसाई साई, तू करता सच्यार मैं डसाई, जौ तो पावे सोई थी सी, जौ तो पावे सोई थी सी, जौ तू दे सोई हो पाई साए, तू करता सच्यार मैं डसाई साए, तू करता सच्यार मैं डसाई,
सब तेरी तू सबनी ध्याया सब तेरी तू सबनी ध्याया जिसनो कृपा करे तिन नाम रतन पाया जिसनो कृपा करे तिन नाम रतन पाया गुरमुख लादा मनमुख गवाया हाँ गुरमुख लादा मनमुख गवाया तुद आप विछोड़िया आप मिलाया तुद आप विछोड़िया आप मिलाया जाओ तो पावे जाओ तो पावे सोई थी सी सोई थी सी जाओ तो पावे सोई थी सी जाओ तू दे सोई हो पाई साई तू करता सत्यार में दासाई साई तू करता सत्यार में दासाई तुझ ही बाहे तू दरिया तू दरिया सब तुझ ही माहे तुझ बिन दूजा कोई ना जी जंत सब तेरा खेल बजो जी जंत सब तेरा खेल बिजोग मिल बिछड़िया संजोगी मेल जिसनो तू जनावे सोई सोई जन जाने जिसनु तू जना है सोई जन जाने हर गुण सत ही आंख बखाड़े जिन हर सेविया तिन सुख पाया सहजी ही हर नाम समाया तू आपे करता तेरा किया सब हुए तुझ बिन दूजा अवर न कोए तू कर कर वेखे जाने सोए तू कर कर वेखे जाने सोए तू कर कर वेखे जाने सोए जन नानक गुरमुख प्रगट होए जन नानक गुरमुख प्रगट होए जाओ तो पावे सोई थी सी जाओ तो पावे सोई थी सी जाओ तू दे सोई हो पाई साईं तू करता सत्यार में दासाईं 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 साईं करता करता सचिया मैं दासा।
ਵਾਹਿਗੁਰੂ ਪਿਆਰੀ ਸਤਿ ਸੰਗਤ ਇਤਨੀ ਹਾਜ਼ਰੀ ਪ੍ਰਵਾਨ ਕਰ ਲੈਣੀ ਸਤਿਗੁਰੂ ਜੀ ਦੀ ਅਗਾਧ ਬੋਧ ਬਾਣੀ ਦਾ ਗਾਇਨ ਕਰਦੇ ਹਾਂ ਨੱਚ ਇਸ ਰਸਨਾ ਤੋਂ ਹੋਈਆਂ ਬੇਅੰਤ ਫੁੱਲਾਂ ਬਖਸ਼ ਲੈਣੀਆਂ ਜੀ ਵੱਡਾ ਤੇਰਾ ਸੱਚਾ ਤੁਧ ਤਖਤ ਸ਼ਿਰ ਸ਼ਾਹ ਪਾਤਸ਼ਾਹ ਨਿਚ ਚੌਰ ਛਤ ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ ਰੰਗ ਪਰੰਗ ਨੇਕ ਜਾਪਣ ਕਰਤਬਾ ਜੀਆਂ ਅੰਦਰ ਜੀ ਉਹ ਸਭ ਕੇ ਜਾਣਨਾ ਸਭ ਕੀ ਤੇਰੇ ਵਾਸ ਤੇਰਾ ਕਰ ਪਲਾ ਤੇਰੇ ਕਾਰਨ ਅਨੁਦਾਈ ਤੁਧ ਕਰੇ ਮਾਣ ਮੱਤਾ ਤੇਜੇ ਆਪਣਾ ਆਪ ਜਰ ਸਰਬ ਕਲਾ ਭਰਪੂਰ ਦੇਸੇ ਜਤ ਕਤਾ ਨਾਨਕ ਦਾਸਨ ਦਾ ਤੁਧਿਆ ਗੇ ਬਿਨਵਤਾ ਤੇਰਾ ਜੀ ਤੇਰਾ ਨਾਮ ਸਤ ਹੈ ਸ੍ਰੀ ਵਾਹਿਗੁਰੂ ਪੌੜੀ ਵੱਡੀਓ ਵਡਾਇਆ ਪਾਰ ਤੇਰਾ ਮਰਤਬਾ ਰੰਗ ਪਰੰਗ ਨੇਕ ਨਾ ਜਾਪਣ ਕਰਤਬਾ ਜੀਆਂ ਅੰਦਰ ਜੀਓ ਸਭ ਕੁਛ ਜਾਣ ਲਾ ਸਭ ਕੁਛ ਤੇਰੇ ਵਸ ਤੇਰਾ ਕਰ ਪਲਾ ਤੇਰੇ ਕਰ ਆਨੰਦ ਵਧਾਈ ਤੁਧ ਕਰ ਮਾਣ ਮਹਤਾ ਤੇਜੇ ਆਪਣਾ ਆਪ ਸਰਬ ਕਲਾ ਭਰਪੂਰ ਦਿਸੇ ਜਤ ਕਤਾ ਨਾਨਕ ਦਾਸ ਦਾ ਤੁਧ ਆਗੇ ਬਿਨਵਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੁਗੋ ਜੁਗ ਅਟਲ ਚਵਰ ਛਤਰ ਤਖ ਦੇ ਮਾਲਕ ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰਸਾਹਿਬ ਸੰਗਤ ਜੀਓ ਆਓ ਕੁਝ ਵਿਚਾਰਾਂ ਕਰਨ ਤੋਂ ਪਹਿਲਾਂ ਗੁਰੂ ਸਾਹਿਬਾਂ ਦੀ ਫਤਿਹ ਅਰਜ ਕਰੀਏ ਅਤੇ ਆਓ ਰਲ ਕੇ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਣੀ ਦਾ ਫਰਮਾਨ ਹੈ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਮਾਲਕ ਨੇ ਕਿਰਪਾ ਰਹਿਮਤ ਬਖਸ਼ਿਸ਼ ਦਿਆ ਕੀਤੀ ਗੁਰਮੁਖ ਪਿਆਰੇ ਸਰਦਾਰ ਕੁਲਵਿੰਦਰ ਸਿੰਘ ਸਰਪੰਚ ਅਤੇ ਬਲਵਿੰਦਰ ਸਿੰਘ ਬਲਾਕ ਪ੍ਰਧਾਨ ਜੋ ਉਹਨਾਂ ਨੂੰ ਨੁਮਾਇੰਦਗੀ ਜੋ ਜ਼ਿੰਮੇਵਾਰੀ ਮਿਲੀ ਉਹਦਾ ਮਾਲਕ ਦੇ ਅੱਗੇ ਸ਼ੁਕਰਾਨਾ ਕਰਨ ਵਾਸਤੇ ਉਹਨਾਂ ਨੇ ਪਰਸੋਂ ਦੇ ਰੋਜ਼ ਤੋਂ ਧੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ ਦੇ ਖੰਡ ਜਾਪ ਆਰੰਭ ਕਰਾਏ ਗੁਰੂ ਸਾਹਿਬਾਂ ਦੀ ਕਿਰਪਾ ਰਹਿਮਤ ਸਦਕਾ ਅੱਜ ਭੋਗ ਪਏ ਨੇ ਉਪਰੰਤ ਸਾਡੇ ਹੀ ਨਗਰ ਦਾ ਜੋ ਨਾਮਵਾਰ ਊਧਮ ਸਿੰਘ ਤੂਫਾਨ ਉਹਨਾਂ ਦੇ ਪੋਤਰੇ ਸਰਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਇਲਾਹੀ ਬਾਣੀ ਦਾ ਕੀਰਤਨ ਸੰਗਤਾਂ ਨੂੰ ਨਿਹਾਲ ਕੀਤਾ ਹੁਣ ਆਪ ਜੀ ਦੇ ਸਨਮੁੱਖ 20 ਮਿੰਟ ਵਾਸਤੇ ਸਰਦਾਰ ਕੁਲਦੀਪ ਸਿੰਘ ਡਾਕਟਰ ਕੁਲਦੀਪ ਸਿੰਘ ਸੰਘੇੜਾ ਉਹ 20 ਮਿੰਟ ਵਾਸਤੇ ਕਵਿਸ਼ਰੀ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਅਤੇ ਬਾਕੀ ਰਹਿੰਦਾ ਪ੍ਰੋਗਰਾਮ ਜਿਸ ਤਰ੍ਹਾਂ ਘਰਦਿਆਂ ਦੇ ਅਨੁਸਾਰ ਬਾਕੀ ਚੱਲੇਗਾ ਮਾਲਕ ਕਿਰਪਾ ਰਹਿਮਤ ਸਾਰੇ ਦੂਰ ਦਰੇਡੇ ਤੋਂ ਦਰਜਾ ਬਦਰਜਾ ਸਾਰੀ ਕਿਸੇ ਦਾ ਨਾਂ ਲਵਾਂ ਤੇ ਠੀਕ ਨਹੀਂ ਲੱਗੂਗਾ ਕਿਉਂ ਸਾਰੇ ਹੀ ਕਰੀਮ ਬੈਠੀ ਹੈ ਸਾਰੇ ਹਲਕੇ ਦੀ ਤੇ ਸਾਰੇ ਹੀ ਧੰਨਵਾਦ ਸਾਰਿਆਂ ਦਾ ਇੱਥੇ ਪਹੁੰਚਣ ਤੇ ਆਓ ਤੁਹਾਡੇ ਸਨਮੁੱਖ ਕੁਲਦੀਪ ਸਿੰਘ ਸੰਘੇੜਾ ਆਪਣੇ ਸਾਥੀ ਦੇ ਨਾਲ 20 ਮਿੰਟ ਵਾਸਤੇ ਕਵਿਸ਼ਰੀ ਰਾਹੀਂ ਨਿਹਾਲ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਮਿਹਰਵਾਨਾ ਸਾਹਿਬ ਮਿਹਰਵਾਨ ਜੀ ਸਗਲ ਕੋ ਦੇ ਦਾਨ ਤੂੰ ਕਾਹੇ ਡੋਲੇ ਰੱਖੇਗਾ ਸਿਰਜਣ ਹਾਰ ਜਿਨ ਪਦਾਇਸ਼ ਤੂੰ ਕੀਆ ਸੋਈ ਦੇ ਆਧਾਰ ਕੱਟ